लो सुनो, रंग प्यार दे किताब विचों अगली कहानी दीवानापन। ये कहानी मोपांसा द्वारा लिखी गई है ते अनुवाद किया है ऋषि हिरदे पाल ने। ये किस्सा शिकार दे मौसम का है ते असी दी बेनविल च सां। मीह ते नीरसता का सामराज सी। लाल पत्तियां पैरां हेठ आ तिलकन दी थावें भारी मीह दियां बुछारां नाल खड्डां च पईयां सड़ रहीयां सन। रुखां तों पत्तियां पूरी तरह नदारद ते जंगल गुसलखाने वांग नम सन। रुखां ते नां लई वी कोई फल नहीं सन। वड्डे वड्डे रुखां हेठ दलदल दी बो फैली हुई सी जिहड़ी किसी भी डिगण वाली चीज़ नूं अपने अंदर समो लैंदी। इह दलदल जड़ी बूटियां ते गिल्ली धरती ते लगातार पए मीह नाल बणी सी। शिकारियों का जोश मठा पै गया सी ते कुत्ते भी चिड़चिड़े हो गए सन। उन्हां दियां पूछां हेठां नूं डिग्गियां पईयां सी ते उन्हां दे वाल चटाई वांग एक पासे नूं विछे पए सी। मुटियार शिकारना भी वधेरे मीह तों निराश सन। उह हरेक शाम निराश परतदियां ते उन्हां दी आत्मा ते शरीर बुरी तरह हताश ते थके हुए हुंदे। रात दे खाने तों बाद वड्डे बैठक रूमां विच असी बिना किसी उत्साह के लूडो खेडदे जवां उदा जिदा हवा किसी दरवाजे ते दस्तक दिंदी है ते फिर एकदम गुवाच जांदी है। किसी ने किताबां च लिखियां बेहतरीन कहानियां सुनाउण दा सुझाव दिता पर कोई भी मनोरंजक गल बारे सोचण दी स्थिति विच नहीं सी। शिकारियों ने भेड़िए दे शिकार ते अपनी बंदूक नाल जुड़ियां कुछ कहानियां सुनाईयां। औरतां ने अपने दिमाग ते जोर पाया ते उन्हां नूं कुछ भी उत्साह भरिया नहीं मिलिया। सारे इस अड़चन नूं तोड़न की कोशिश कर रहे सन कि उदों ही एक मुटियार जिहड़ी अपनी आंटी दे हथ नाल खेड रही सी उन्हें उन्हां दी उंगल ते भूरे वाले की अंगूठी देखी जिसनूं उसने पहलां कई बार वेख्या सी पर उहदे बारे कदे सोचा नहीं सी। हौली हौली उन्हें अपना हथ उंगल वल वधाया ते चणचक बोली, आंटी मैनू इस अंगूठी की कहानी दसो, ये किसी जवाक के वालों वर्गी लगती है। वह बजुर्ग औरत का चेहरा पहला एकदम लाल ते फिर एकदम पीला पै गया। फिर वह कंबदी हुई आवाज च बोली, ए बहुत दुखदायक है, बहुत दुखदायी, इसलिए मैं ये बारे दसन का कदे सोचा ही नहीं। मेरे जीवन के सारे दुख इसे घटना ते केंद्रित ने। उदों मैं जवान सी पर उस घटना दियां यादां मेरे दिमाग च अज भी उवें दियां उवें ही ने ते इह बहुत दुखदाई ने। जदों भी मैं इस बारे सोचदी हाँ मेरियां अखां भर आउंदियां। सारयां ने इह कहानी सुणन दी इच्छा प्रगटाई पर आंटी ने इह सच्ची कहानी सुणाउण तों इनकार कर दिता। सारयां दे बहुत मिन्नतां करन ते उह सुणाउण लई राजी होई। तू तो मैनू सेंती जी परिवार बारे गल करदे सुनिया होगा। मैं सेंती जी परिवार के आखिरी तिना पुरशा चंगी तरह जानती हाँ। वह सारे थोड़े जिहे समय में ही इको जिही मौत मरे। ये गल आखिरी इंसान नाल जुड़ी हुई है जो उन्हें जान दिती वह 13 साल का सी। ये तुहानू बहुत अजीब लग रहा होगा है ना। वह सारे इको दौर च शामिल सी, बेवकूफां दी दौड़, बहुत ही प्यारे बेवकूफ, प्यार दे लई पागल। प्यो तो लैके पुत्र तक सारे इस खतरनाक जनून दे रंग च रंगे हुए सी। इह जनून उन्हां नूं किसी भी हद तक लैके जा सकदा सी। होर तां होर उह गुनाह भी कर सकदे सी। समर्पण उन्हां लई किसी पवित्र आत्मा दे बराबर सी पर संन्यासी बनन वालिआं ते बैठक दी शोभा वधाउण वालिआं दा सुभाअ हमेशा इको जिहा नहीं हुंदा। हर कोई मिसाल पेश करता हुआ कहिंदा है यह सेंती जी वांग प्यार करता है। यह सारियां उन्हां दियां दैवी विशेषतावां सन। सारे सेंती जी दे अखां दे परवट्टियां ते घुंघराले वाल सन। उन्हां दी दाढ़ी भी घुंघराली ते वड्डियां वड्डियां अखां सन। पता नहीं क्यों एक बार जो उन्हां नूं वेख लवे परेशान ही हो जावे। इन्हां चों इक दे दादा जीवन च कदी रोमांस ते औरतां दा आनंद लैण तों बाद जद 60 साल दे होए तां अपने एक किसान दी धी दे प्यार विच पै गए।
ਮੈਂ ਦੋਵਾਂ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਉਹ ਕੁੜੀ ਭੂਰੇ ਵਾਲਾ, ਦੁੱਧ ਚਿੱਟੀ, ਮਧੁਰ ਆਵਾਜ਼ ਅਤੇ ਪਿਆਰੇ ਜਿਹੇ ਚਿਹਰੇ ਵਾਲੀ ਸੀ। ਉਹ ਬਹੁਤ ਹੀ ਪਿਆਰੀ ਸੀ ਅਤੇ ਉਹਨੂੰ ਵੇਖ ਕੇ ਮੈਡੋਨਾ ਦੀ ਯਾਦ ਆ ਜਾਂਦੀ। ਬੁੱਢਾ ਜ਼ਿਮੀਂਦਾਰ ਉਹਨੂੰ ਉਹਦੇ ਪਿਓ ਨਾਲ ਘਰ ਲੈ ਆਇਆ ਅਤੇ ਉਹਦੇ ਲਈ ਦੀਵਾਨਾ ਹੋ ਗਿਆ। ਉਸ ਕੁੜੀ ਤੋਂ ਬਿਨਾਂ ਉਹ ਇੱਕ ਪਲ ਵੀ ਕੱਟਣ ਲਈ ਤਿਆਰ ਨਹੀਂ ਸੀ। ਉਹਦੀ ਧੀ ਅਤੇ ਨੂੰਹ ਨੇ ਇਹਨੂੰ ਸੁਭਾਵਿਕ ਮੰਨਿਆ। ਵਧੇਰੇ ਪਿਆਰ ਇਸ ਪਰਿਵਾਰ ਦੀ ਪਰੰਪਰਾ ਰਹੀ ਹੈ। ਮਰਦਾਂ ਦੇ ਪਿਆਰ ਦੇ ਜਨੂੰਨ ਨੂੰ ਦੇਖ ਕੇ ਇਹਨਾਂ ਨੂੰ ਕੋਈ ਤਾਜੁਬ ਨਾ ਹੁੰਦਾ। ਜਦ ਕਿਸੇ ਦਾ ਦਿਲ ਟੁੱਟਦਾ ਤਾਂ ਉਹ ਬਦਲਾ ਲੈਣ ਦੀ ਗੱਲ ਕਰਦਾ ਤਾਂ ਉਹ ਔਰਤਾਂ ਸਮਝਦੀਆਂ ਕਿ ਉਹਨੂੰ ਕਿੰਨਾ ਦੁੱਖ ਪਹੁੰਚਿਆ ਹੋਵੇਗਾ। ਇੱਕ ਸਰਦੀਆਂ ਦੇ ਮੌਸਮ 'ਚ ਮਸੂਦ ਦੀ ਗੁਦਾਨ ਨਾਮ ਦੇ ਨੌਜਵਾਨ ਨੇ ਉਹਨਾਂ ਨੂੰ ਸ਼ਿਕਾਰ ਲਈ ਸੱਦਾ ਦਿੱਤਾ ਅਤੇ ਉਸ ਕੁੜੀ ਨੂੰ ਲੈ ਕੇ ਭੱਜ ਗਿਆ। ਸੈਂਤੀ 'ਚ ਇੱਦਾਂ ਰਹੇ ਜਿੱਦਾਂ ਕੁਝ ਹੋਇਆ ਹੀ ਨਹੀਂ, ਪਰ ਸਵੇਰੇ ਮਸੂਦ ਨੂੰ ਕੁੱਤਿਆਂ ਦੇ ਵਿੱਚ ਪਾਇਆ ਗਿਆ। ਉਹਨਾਂ ਦੇ ਪੁੱਤਰ ਦੀ ਵੀ 1841 ਵਿੱਚ ਇਸੇ ਤਰ੍ਹਾਂ ਮੌਤ ਹੋਈ ਸੀ। ਉਹਦੀ ਪੈਰਿਸ ਦੇ ਇੱਕ ਹੋਟਲ 'ਚ ਮੌਤ ਹੋਈ ਸੀ ਅਤੇ ਉਹਨਾਂ ਨਾਲ ਇੱਕ ਓਪੇਰਾ ਗਾਇਕ ਨੇ ਧੋਖਾ ਕੀਤਾ ਸੀ। ਉਹ ਆਪਣੇ ਪਿੱਛੇ 11 ਸਾਲ ਦਾ ਇੱਕ ਮੁੰਡਾ ਅਤੇ ਵਿਧਵਾ ਛੱਡ ਗਏ। ਉਹ ਵਿਧਵਾ ਮੇਰੀ ਮਾਂ ਦੀ ਭੈਣ ਸੀ। ਉਹ ਆਪਣੇ ਪੁੱਤ ਦੇ ਨਾਲ ਮੇਰੇ ਪਿਤਾ ਦੀ ਬਲਟੀਲੋਨ ਅਸਟੇਟ ਵਿੱਚ ਆ ਕੇ ਰਹਿਣ ਲੱਗੀ। ਉਦੋਂ ਮੈਂ 17 ਸਾਲਾਂ ਦੀ ਸੀ। ਤੂੰ ਕਲਪਨਾ ਵੀ ਨਹੀਂ ਕਰ ਸਕਦੀ ਕਿ ਉਹ ਛੋਟਾ ਸੈਂਤੀ ਕਿੰਨਾ ਵਿਸਮਾਦੀ ਅਤੇ ਸਮੇਂ ਤੋਂ ਪਹਿਲਾਂ ਪ੍ਰੌੜ ਹੋਣ ਵਾਲਾ ਬੱਚਾ ਸੀ। ਹਰ ਕੋਈ ਇਹ ਕਹਿੰਦਾ ਸੀ ਕਿ ਜਾਤੀਗਤ ਸਾਰੀਆਂ ਵਿਸ਼ੇਸ਼ਤਾਵਾਂ ਅਤੇ ਕੋਮਲਤਾਵਾਂ ਉਸੇ ਵਿੱਚ ਸਮਾ ਗਈਆਂ ਨੇ। ਉਹ ਹਮੇਸ਼ਾ ਆਪਣੇ ਸੁਪਨਿਆਂ ਦੀ ਦੁਨੀਆ 'ਚ ਗੁਆਚਿਆ ਰਹਿੰਦਾ ਅਤੇ ਘਰ ਤੋਂ ਜੰਗਲ ਵਾਲੇ ਰਾਹ 'ਤੇ ਇਕੱਲਾ ਟਹਿਲਦਾ ਰਹਿੰਦਾ। ਮੈਂ ਅਕਸਰ ਉਸ ਭਾਵੁਕ ਜਵਾਨ ਨੂੰ ਆਪਣੀ ਬਾਰੀ 'ਚੋਂ ਵੇਖਦੀ। ਉਹ ਅਕਸਰ ਇੱਧਰ ਉੱਧਰ ਟਹਿਲਦਾ ਰਹਿੰਦਾ। ਕਦੇ ਕਦਾਈਂ ਉਹ ਰੁਕ ਜਾਂਦਾ ਅਤੇ ਉੱਪਰ ਇੱਦਾਂ ਦੇਖਦਾ ਜਿੱਦਾਂ ਆਪਣੀ ਉਮਰ ਅਤੇ ਅਨੁਭਵ ਤੋਂ ਅੱਗੇ ਦੀਆਂ ਚੀਜ਼ਾਂ ਨੂੰ ਜਾਣਨ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਸ਼ਾਂਤ ਅਤੇ ਸਾਫ ਰਾਤਾਂ ਨੂੰ ਖਾਣਾ ਖਾਣ ਉਪਰੰਤ ਉਹ ਅਕਸਰ ਮੈਨੂੰ ਕਹਿੰਦਾ, ਆ ਭੈਣ ਸੁਪਨੇ ਦੇਖੀਏ, ਅਤੇ ਅਸੀਂ ਇਕੱਠੇ ਪਾਰਕ ਜਾਂਦੇ। ਉਹ ਉਨ੍ਹਾਂ ਖੁੱਲ੍ਹੇ ਥਾਵਾਂ 'ਤੇ ਰੁਕ ਜਾਂਦਾ ਜਿੱਥੇ ਧੁੰਦ ਛਾਈ ਹੁੰਦੀ, ਚਾਂਦਨੀ ਦਾ ਚਾਰੇ ਪਾਸੇ ਦਬਦਬਾ ਹੁੰਦਾ। ਉਹ ਮੇਰਾ ਹੱਥ ਫੜ ਕੇ ਕਹਿੰਦਾ, ਵੇਖੋ ਇੱਧਰ ਵੇਖੋ, ਪਰ ਤੂੰ ਸਮਝ ਨਹੀਂ ਪਾਏਂਗੀ। ਮੈਂ ਇਹਨੂੰ ਮਹਿਸੂਸ ਕਰ ਸਕਦਾ, ਜੇ ਤੂੰ ਇਹਨੂੰ ਸਮਝ ਸਕੇ ਤਾਂ ਤੈਨੂੰ ਵੀ ਖੁਸ਼ੀ ਹੋਵੇਗੀ। ਹਰ ਕਿਸੇ ਨੂੰ ਪਤਾ ਹੋਣਾ ਚਾਹੀਦਾ ਏ ਕਿ ਪਿਆਰ ਕਿਵੇਂ ਕੀਤਾ ਜਾਂਦਾ ਏ। ਮੈਂ ਹੱਸ ਪਈ ਅਤੇ ਘੁੱਟ ਕੇ ਉਹਨੂੰ ਗੱਲ ਲਾ ਲਿਆ। ਇਹ ਉਹੀ ਮੁੰਡਾ ਸੀ ਜਿਹੜਾ ਆਪਣੇ ਆਖਰੀ ਸਾਹ ਤੱਕ ਮੈਨੂੰ ਪਿਆਰ ਕਰਦਾ ਰਿਹਾ। ਰਾਤ ਦੇ ਖਾਣੇ ਤੋਂ ਬਾਅਦ ਉਹ ਅਕਸਰ ਮੇਰੀ ਮਾਂ ਕੋਲ ਬੈਠ ਜਾਂਦਾ ਅਤੇ ਕਹਿੰਦਾ, ਆਂਟੀ ਸਾਨੂੰ ਕੋਈ ਪਿਆਰ ਕਹਾਣੀ ਸੁਣਾਓ। ਮੇਰੀ ਮਾਂ ਉਹਦੀ ਖੁਸ਼ੀ ਲਈ ਉਹਦੇ ਪਰਿਵਾਰ ਦੀਆਂ ਕਹਾਣੀਆਂ ਹੀ ਸੁਣਾਉਂਦੀ। ਉਹਨਾਂ ਦੇ ਜਨੂੰਨ ਦੇ ਕਿੱਸੇ ਉਹਨੂੰ ਹਜ਼ਾਰਾਂ ਵਾਰ ਸੁਣਾਏ ਗਏ, ਜਿਨ੍ਹਾਂ 'ਚ ਕੁਝ ਸੱਚਾਈ ਸੀ ਅਤੇ ਕੁਝ ਕਲਪਨਾ। ਇਹਨਾਂ ਕਹਾਣੀਆਂ ਨੇ ਹੀ ਉਹਨੂੰ ਬਰਬਾਦ ਕਰਕੇ ਰੱਖ ਦਿੱਤਾ। ਉਹਨਾਂ ਨੇ ਉਸ ਤੋਂ ਕਦੇ ਕੁਝ ਨਹੀਂ ਲੁਕਾਇਆ ਅਤੇ ਉਹ ਇਸ ਗੱਲ 'ਤੇ ਮਾਣ ਕਰਦੇ ਕਿ ਉਹਨਾਂ ਨੇ ਸੈਂਤੀ ਜੀ ਦੇ ਵੰਸ਼ ਨੂੰ ਝੂਠ ਨਹੀਂ ਬੋਲਿਆ। ਇਹਨਾਂ ਭਿਆਨਕ ਪਿਆਰ ਕਹਾਣੀਆਂ ਦੇ ਜਾਲ ਤੋਂ ਉਹ ਛੋਟਾ ਬੱਚਾ ਬਚ ਨਾ ਸਕਿਆ। ਇਹਨਾਂ ਕਹਾਣੀਆਂ ਨੇ ਉਹਦੇ ਦਿਮਾਗ 'ਤੇ ਗਹਿਰੀ ਛਾਪ ਛੱਡੀ। ਕਦੇ ਕਦੇ ਉਹ ਤਾੜੀਆਂ ਵਜਾਉਂਦਾ ਅਤੇ ਰੋਣ ਲੱਗ ਜਾਂਦਾ। ਮੈਂ ਵੀ ਜਾਣਦਾ ਪਿਆਰ ਕਿਵੇਂ ਕੀਤਾ ਜਾਂਦਾ ਏ, ਅਤੇ ਉਹ ਵੀ ਸਾਰਿਆਂ ਤੋਂ ਬਿਹਤਰ। ਇਸ ਤੋਂ ਬਾਅਦ ਉਹ ਮੇਰੇ ਵੱਲ ਕੁਝ ਖਾਸ ਧਿਆਨ ਦੇਣ ਲੱਗ ਪਿਆ ਅਤੇ ਮੇਰੇ ਪ੍ਰਤੀ ਉਹਦੇ ਵਿਹਾਰ 'ਚ ਵੀ ਤਬਦੀਲੀ ਆ ਗਈ। ਉਹ ਬਹੁਤ ਹਾਸ ਭਰਪੂਰ ਸੀ, ਜਿਸ ਨੂੰ ਵੇਖ ਕੇ ਕੋਈ ਵੀ ਹੱਸ ਛੱਡਦਾ। ਰੋਜ਼ ਸਵੇਰੇ ਉਹ ਮੈਨੂੰ ਫੁੱਲ ਦਿੰਦਾ ਅਤੇ ਸ਼ਾਮੀ ਕਮਰੇ 'ਚ ਜਾਣ ਤੋਂ ਪਹਿਲਾਂ ਮੇਰਾ ਮੱਥਾ ਚੁੰਮਦਾ ਅਤੇ ਹੌਲੀ ਜਿਹੇ ਕਹਿੰਦਾ, ਮੈਂ ਤੈਨੂੰ ਪਿਆਰ ਕਰਦਾ। ਮੈਂ ਦੋਸ਼ੀ ਹਾਂ, ਬਹੁਤ ਦੋਸ਼ੀ। ਮੈਂ ਉਦੋਂ ਦੀ ਹੀ ਦੁਖੀ ਹਾਂ ਅਤੇ ਆਪਣੀ ਇੱਛਾ ਨਾਲ ਆਜੀਵਨ ਉਸ ਬੱਚੇ ਦੀ ਵਿਧਵਾ ਬਣ ਕੇ ਪਸ਼ਚਾਤਾਪ ਕਰ ਰਹੀ ਹਾਂ। ਮੈਂ ਜਵਾਕ ਦੇ ਇਸ ਪਿਆਰ ਨਾਲ ਮਨ ਬਹਿਲਾਉਂਦੀ ਰਹੀ ਅਤੇ ਉਹਨੂੰ ਉਤਸ਼ਾਹਿਤ ਕਰਦੀ ਰਹੀ। ਮੈਂ ਅਦਾਵਾਂ ਦਿਖਾਉਂਦੀ ਅਤੇ ਤਰ੍ਹਾਂ ਤਰ੍ਹਾਂ ਦੇ ਪਖੰਡ ਕਰਦੀ ਜਿਵੇਂ ਉਹ ਇੱਕ ਮਰਦ ਹੋਵੇ। ਮੈਂ ਉਸ ਜਵਾਕ ਨੂੰ ਉਤੇਜਿਤ ਕੀਤਾ। ਮੇਰੇ ਲਈ ਉਹ ਇੱਕ ਮਜ਼ਾਕ ਸੀ ਅਤੇ ਉਹਦੀ ਅਤੇ ਮੇਰੀ ਮਾਂ ਲਈ ਉਹਦਾ ਧਿਆਨ ਪਾਸੇ ਕਰਨ ਦਾ ਇੱਕ ਉਚਿਤ ਢੰਗ। ਉਹ ਸਿਰਫ 11 ਵਰ੍ਹਿਆਂ ਦਾ ਸੀ। ਇਸ ਬਾਰੇ ਸੋਚੋ
ਜਵਾਕ ਦੇ ਪਿਆਰ ਨੂੰ ਭਲਾ ਕੌਣ ਗੰਭੀਰਤਾ ਨਾਲ ਲੈਂਦਾ। ਜਦ ਵੀ ਉਹ ਕਹਿੰਦਾ ਮੈਂ ਉਹਨੂੰ ਚੁੰਮ ਲੈਂਦੀ। ਮੈਂ ਉਹਨੂੰ ਕਈ ਪ੍ਰੇਮ ਪੱਤਰ ਲਿਖੇ ਜਿਹੜੇ ਸਾਡੀਆਂ ਮਾਵਾਂ ਨੇ ਵੀ ਪੜ੍ਹੇ। ਉਹਨੇ ਉਹਨਾਂ ਪੱਤਰਾਂ ਦਾ ਬੜੀ ਗਰਮ ਜੋਸ਼ੀ ਨਾਲ ਜਵਾਬ ਦਿੱਤਾ। ਇਹ ਪੱਤਰ ਮੈਂ ਹਲੇ ਵੀ ਰੱਖੇ ਹੋਏ ਨੇ। ਉਹ ਖੁਦ ਨੂੰ ਇੱਕ ਮਰਦ ਮੰਨਦਾ ਅਤੇ ਉਸਨੇ ਪਿਆਰ ਅਤੇ ਗੂੜੀ ਦੋਸਤੀ ਦੇ ਸੰਬੰਧ 'ਚ ਆਪਣੀਆਂ ਕੁਝ ਧਾਰਨਾਵਾਂ ਬਣਾ ਰੱਖੀਆਂ ਸੀ। ਅਸੀਂ ਭੁੱਲ ਗਏ ਸਾਂ ਕਿ ਉਹ ਸੇਂਤੀ 'ਚ ਹੈ। ਇਹ ਸਾਰਾ ਕੁਝ ਤਕਰੀਬਨ ਇੱਕ ਸਾਲ ਤੱਕ ਚੱਲਿਆ। ਇੱਕ ਸ਼ਾਮ ਪਾਰਕ 'ਚ ਉਹ ਮੇਰੀ ਗੋਦ 'ਚ ਆ ਗਿਆ ਅਤੇ ਪਾਗਲਾਂ ਵਾਂਗ ਮੇਰੀ ਪੁਸ਼ਾਕ ਦਾ ਕਿਨਾਰਾ ਚੁੰਮਣ ਲੱਗ ਪਿਆ। ਉਹ ਵਾਰ ਵਾਰ ਕਹਿ ਰਿਹਾ ਸੀ ਮੈਂ ਤੈਨੂੰ ਪਿਆਰ ਕਰਦਾ, ਮੈਂ ਤੈਨੂੰ ਪਿਆਰ ਕਰਦਾ, ਮੈਂ ਤੈਨੂੰ ਪਿਆਰ ਕਰਦਾ ਅਤੇ ਮਰਦੇ ਦਮ ਤੱਕ ਕਰਦਾ ਰਹਾਂਗਾ। ਜੇ ਤੂੰ ਮੈਨੂੰ ਕਦੇ ਧੋਖਾ ਦਿੱਤਾ ਜਾਂ ਕਦੇ ਕਿਸੇ ਹੋਰ ਲਈ ਛੱਡਿਆ ਤਾਂ ਮੈਂ ਵੀ ਉਹੀ ਕੰਮ ਕਰਾਂਗਾ ਜੋ ਮੇਰੇ ਪਿਤਾ ਨੇ ਕੀਤਾ ਸੀ। ਉਹ ਹੌਲੀ ਜਿਹੀ ਬੋਲਿਆ ਤੂੰ ਜਾਣਦੀ ਹੈ ਮੈਂ ਕੀ ਕਰੂੰਗਾ। ਇਹ ਸੁਣ ਕਿਸੇ ਦੀ ਵੀ ਰੂਹ ਕੰਬ ਉੱਠਦੀ। ਮੈਂ ਹੈਰਾਨ ਰਹਿ ਗਈ। ਉਹ ਉੱਠਿਆ ਅਤੇ ਆਪਣੇ ਪੈਰਾਂ ਭਰ ਕੁੱਦਿਆ ਕਿਉਂਕਿ ਮੈਂ ਉਹਦੇ ਤੋਂ ਕਾਫ਼ੀ ਲੰਬੀ ਸੀ। ਉਹਨੇ ਮੇਰੇ ਕੰਨਾਂ 'ਚ ਹੌਲੀ ਜਿਹੀ ਕਿਹਾ ਜੇਨੇਟਿਵ। ਇਹ ਆਵਾਜ਼ ਬਹੁਤ ਹੀ ਮਿੱਠੀ ਅਤੇ ਦਿਲਕਸ਼ ਸੀ। ਮੈਂ ਇਹਨੂੰ ਸੁਣ ਹਿੱਲ ਗਈ। ਮੈਂ ਉਹਨੂੰ ਕਿਹਾ ਚਲੋ ਵਾਪਸ ਘਰ ਚੱਲਦੇ ਹਾਂ। ਉਹ ਕੁਝ ਨਹੀਂ ਬੋਲਿਆ ਅਤੇ ਚੁੱਪ ਚਾਪ ਮੇਰੇ ਪਿੱਛੇ ਚੱਲਣ ਲੱਗ ਪਿਆ। ਪੌੜੀਆਂ ਚੜ੍ਹਦਿਆਂ ਚੜ੍ਹਦਿਆਂ ਉਹ ਇੱਕਦਮ ਬੋਲਿਆ ਜਾਣਦੀ ਹੈ ਜੇ ਤੂੰ ਮੈਨੂੰ ਛੱਡਿਆ ਤਾਂ ਮੈਂ ਆਪਣੀ ਜਾਨ ਦੇ ਦੇਵਾਂਗਾ। ਹੁਣ ਮੈਨੂੰ ਸਮਝ ਆਇਆ ਕਿ ਮੈਂ ਬਹੁਤ ਦੂਰ ਨਿਕਲ ਤੁਰੀ ਹਾਂ। ਇਸ ਤੋਂ ਬਾਅਦ ਮੈਂ ਉਹਦੇ ਤੋਂ ਅੱਡ ਅੱਡ ਰਹਿਣ ਲੱਗੀ। ਜਦ ਮੇਰੇ ਵਿਹਾਰ ਲਈ ਉਹਨੇ ਮੈਨੂੰ ਦੁਤਕਾਰਿਆ ਤਾਂ ਮੈਂ ਉਹਨੂੰ ਜਵਾਬ ਦਿੱਤਾ ਤੂੰ ਇਹੋ ਜਿਹੇ ਮਜ਼ਾਕ ਲਈ ਬਹੁਤ ਵੱਡਾ ਏ ਅਤੇ ਗੰਭੀਰ ਪਿਆਰ ਲਈ ਬਹੁਤ ਛੋਟਾ। ਮੈਂ ਤੇਰੀ ਉਡੀਕ ਕਰਾਂਗੀ। ਮੈਂ ਸੋਚਿਆ ਮੈਂ ਉਸ ਤੋਂ ਮੁਕਤ ਹੋ ਗਈ। ਸਰਦੀਆਂ 'ਚ ਉਹਨੂੰ ਸਕੂਲ ਭੇਜ ਦਿੱਤਾ ਗਿਆ। ਜਦੋਂ ਗਰਮੀਆਂ 'ਚ ਉਹ ਪਰਤਿਆ ਤਾਂ ਮੇਰੀ ਮੰਗਣੀ ਹੋ ਚੁੱਕੀ ਸੀ। ਉਹ ਇੱਕੋ ਨਜ਼ਰ 'ਚ ਸਭ ਸਮਝ ਗਿਆ ਅਤੇ ਪੂਰਾ ਹਫ਼ਤਾ ਸ਼ਾਂਤ ਰਿਹਾ। ਇਹ ਵੇਖ ਮੈਂ ਬਹੁਤ ਪਰੇਸ਼ਾਨ ਹੋਈ। 9ਵੇਂ ਦਿਨ ਮੈਂ ਸਵੇਰ ਵੇਲੇ ਆਪਣੇ ਦਰਵਾਜ਼ੇ ਹੇਠ ਕਾਗਜ਼ ਦਾ ਇੱਕ ਟੁਕੜਾ ਵੇਖਿਆ। ਮੈਂ ਉਹਨੂੰ ਚੁੱਕ ਕੇ ਪੜ੍ਹਨ ਲੱਗੀ। ਤੂੰ ਮੈਨੂੰ ਛੱਡ ਦਿੱਤਾ ਅਤੇ ਤੂੰ ਜਾਣਦੀ ਹੈ ਮੈਂ ਕੀ ਕਿਹਾ ਸੀ। ਤੂੰ ਮੇਰੀ ਮੌਤ ਦਾ ਫਰਮਾਨ ਜਾਰੀ ਕਰ ਦਿੱਤਾ ਏ। ਮੈਂ ਨਹੀਂ ਚਾਹੁੰਦਾ ਕਿ ਕੋਈ ਹੋਰ ਮੈਨੂੰ ਲੱਭੇ। ਤੂੰ ਪਾਰਕ 'ਚ ਉਸੇ ਥਾਂ ਆ ਜਿੱਥੇ ਪਿਛਲੇ ਸਾਲ ਮੈਂ ਤੈਨੂੰ ਆਪਣੇ ਪਿਆਰ ਦਾ ਇਜ਼ਹਾਰ ਕੀਤਾ ਸੀ ਅਤੇ ਵੇਖ। ਮੈਨੂੰ ਲੱਗਿਆ ਮੇਰੇ ਦਿਮਾਗ ਦੀਆਂ ਨਾੜਾਂ ਪਾਟ ਜਾਣਗੀਆਂ, ਮੈਂ ਪਾਗਲ ਹੋ ਜਾਵਾਂਗੀ। ਮੈਂ ਛੇਤੀ ਤਿਆਰ ਹੋ ਕੇ ਭੱਜੀ, ਬਹੁਤ ਤੇਜ਼ ਭੱਜੀ। ਜਦੋਂ ਮੈਂ ਉੱਥੇ ਪਹੁੰਚੀ ਤਾਂ ਮੈਂ ਸਾਹ ਸਾਹ ਹੋ ਗਈ। ਉਹਦੇ ਸਕੂਲ ਦੀ ਟੋਪੀ ਮੈਨੂੰ ਦਲ ਦਲ ਦੇ ਪੱਤਿਆਂ 'ਤੇ ਪੈਂਦੀ ਸੀ। ਸਾਰੀ ਰਾਤ ਮੀਂਹ ਪੈਂਦਾ ਰਿਹਾ, ਉਦੋਂ ਹੀ ਪੱਤਿਆਂ ਦੀ ਸਰਸਰਾਹਟ ਸੁਣੀ, ਪਰ ਇਹ ਸਿਰਫ ਹਵਾ ਦਾ ਝੋਂਕਾ ਸੀ। ਇਸ ਤੋਂ ਬਾਅਦ ਮੇਰੀ ਸਮਝ ਵਿੱਚ ਨਹੀਂ ਆਇਆ ਕਿ ਮੈਂ ਕੀ ਕਰਾਂ। ਮੈਂ ਚੀਕੀ ਅਤੇ ਬੇਹੋਸ਼ ਹੋ ਗਈ। ਹੋਸ਼ ਆਉਣ 'ਤੇ ਘਰ ਭੱਜ ਆਈ। ਮੈਂ ਆਪਣੇ ਬਿਸਤਰ 'ਚ ਵੜ ਗਈ ਅਤੇ ਆਪਣੀ ਮਾਂ ਨੂੰ ਪੂਰਾ ਕਿੱਸਾ ਸੁਣਾਇਆ। ਮੈਂ ਸੋਚਿਆ ਇਹ ਭਿਆਨਕ ਪਲਾਂ 'ਚ ਦੇਖਿਆ ਭਿਆਨਕ ਸੁਪਨਾ ਸੀ, ਅਤੇ ਉਹ ਸੇਂਤੀ 'ਚ ਕਿੱਥੇ ਹੈ ਉਹ? ਤਾਂ ਉਹਨਾਂ ਦੱਸਿਆ ਕਿ ਇਹ ਸਭ ਸੱਚ ਸੀ। ਮੈਂ ਮੁੜ ਉਹਨਾਂ ਵੱਲ ਵੇਖਣ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਮੈਂ ਉਹਦੇ ਭੂਰੇ ਵਾਲਾਂ ਦੇ ਗੁੱਛੇ ਦੇ ਬਾਰੇ ਜ਼ਰੂਰ ਗੱਲ ਕੀਤੀ। ਇਹ ਹੈ ਉਹ, ਉਸ ਬਜ਼ੁਰਗ ਔਰਤ ਨੇ ਅਣਮੰਨੇ ਜਿਹੇ ਮਨ ਨਾਲ ਆਪਣਾ ਹੱਥ ਸਾਡੇ ਵੱਲ ਵਧਾ ਦਿੱਤਾ। ਆਪਣੇ ਰੁਮਾਲ ਨਾਲ ਅੱਖਾਂ ਪੂੰਝਣ ਦੀ ਕੋਸ਼ਿਸ਼ ਕਰਦੀ ਹੋਈ ਉਹ ਬੋਲੀ, ਬਿਨਾਂ ਕਿਸੇ ਕਾਰਨ ਮੈਂ ਮੰਗਣੀ ਤੋੜ ਦਿੱਤੀ। ਇੱਦਾਂ ਮੈਂ 13 ਸਾਲ ਦੇ ਜਵਾਕ ਦੀ ਵਿਧਵਾ ਬਣ ਗਈ, ਅਤੇ ਉਹ ਵੀ ਹਮੇਸ਼ਾ ਹਮੇਸ਼ਾ ਦੇ ਲਈ। ਉਹ ਆਪਣਾ ਸਿਰ ਝੁਕਾ ਕੇ ਕਾਫ਼ੀ ਦੇਰ ਸਿਸਕੀਆਂ ਲੈਂਦੀ ਰਹੀ। ਜਦੋਂ ਸਾਰੇ ਆਪੋ ਆਪਣੇ ਕਮਰਿਆਂ 'ਚ ਚਲੇ ਗਏ ਤਾਂ ਇਸ ਕਹਾਣੀ ਤੋਂ ਸਭ ਤੋਂ ਵੱਧ ਪਰੇਸ਼ਾਨ ਹੋਣ ਵਾਲੇ ਇੱਕ ਸ਼ਿਕਾਰੀ ਨੇ ਆਪਣੇ ਸਾਥੀ ਦੇ ਕੰਨ ਵਿੱਚ ਹੌਲੀ ਜਿਹੇ ਕਿਹਾ, ਭਾਵੁਕ ਹੋਣਾ ਕਿੰਨਾ ਦੁਖਦਾਈ ਹੈ ਕਿ ਤੂੰ ਇੱਦਾਂ ਨਹੀਂ ਸੋਚਦਾ।